साडा पंजाबी विरसे नाल जुड़े सारे दर्शकों नूं अदाब नमस्कार सत श्री अकाल दोस्तों दोस्तों पंजाब पंजाबीयत ते पंजाबी विरसे नूं आउण वालियां पंजाबियां दियां नवियां पीढ़ियां लई जिउंदा रखण लई इन्हां वीडियो नाल इस चैनल दा एक छोटा जिहा उपराला है। इस चैनल दी किसी भी वीडियो उत्ते किसी भी गायक गीतकार संगीतकार तरह की कोई असहमियत होवे तां हेठ लिखे पते ते संपर्क कर सकदा है। इस दे नाल गल करदे आं जिवें कि पिछली वीडियो जे तुहानूं दस्सिया सी कि चमकीले दी अमीरी ते फकीरी ते अज असीं गल करदे आं चमकीले दी लव मैरिज ते जिवें कि चमकीले दीआं दो मैरिजां होईआं ने ते चमकीले नूं दूजा विआह क्यों कराउणा पिआ, अमरजोत प्यार करदी सी जां चमकीला अमरजोत नूं, इन्हां सारीआं गल्लां दे जवाब तुहानूं इस वीडियो दे विच दोस्तों मिलणगे। हर वार दी तरहां शहीद किताब बलराज सिंह सिद्धू दी भाग नंबर 15 लव मैरिज किस्सा पढ़ के सुना रहे हैं दोस्तों। जिला जलंधर दे पिंड उग्गी चिट्टी प्रोग्राम करन बाद चमकीला अमरजोत नूं लैके दिल्ली रिकॉर्डिंग करवाउन चला गया सी। तैयारी उन्हां ने पहला दी पूरी तरह कीती हुई सी। दिल्ली जदों स्टूडियो विच पहुंचे तां अमरजोत नूं देख के जहर अहमद ने पहचान लिया सी। ये लड़की तो कुलदीप मान के साथ हमारे पास पहले भी रिकॉर्डिंग करवा के गई थी। हां जी, अमरजोत ने जवाब दिता सी। जहर अहमद चमकीले नूं परे ले जा के पुछण लगा सी, ये आपका नया सेट कितने दिन तक रहेगा, पहले बताइए फिर हम रिकॉर्डिंग के बारे में सोचेंगे। बस जी 15 दिन तक ये सेट इट वर्गा पक्का हो जाना है, फिर थोड़ी ना तोड़िया नहीं टूटना किसे तो। चमकीले ने रिकॉर्डिंग करवाउन दे लालच विच बड़क मार दीती सी। अच्छी बात है, आज आप होटल में जाके रेस्ट करें, आपकी रिकॉर्डिंग कल करेंगे। जहर अहमद ने चमकीले नु उदन मिठी गोली दे के तोड़ दिता सी। होटल विच आके चमकीला काफी देर तक अमरजोत नाल गल्लां मारदा रहा सी। खुद थकी हुई होण करके अमरजोत ने चमकीले नु आक के कहा सी, अमर हुण तुसी जाके आराम कर लो, कल नु अपनी रिकॉर्डिंग है। पहली बारी अमरजोत दे मुंहों अपना नाम सुन के चमकीले दे कन्नां विच शहनाइयां वज्जन लग पईआं सन। सारी रात वह अमरजोत नाल प्यार दीआं पिंगां झुट्टण दे सुपने देखदा रहा सी। अगले दिन रिकॉर्डिंग समय पूरे 8 गीत रिकॉर्ड होए सन, जो मेरा विआह करवाउण नूं जी करदा अते मित्रा मैं खंड बन गई, सिरलेख हेठ दो वख वख AP बन के निकलने सन। मेरा विआह करवाउण नूं जी करदा दा संगीत चरणजीत आहूजा, मित्रा मैं खंड बन गई दा SN गुलाई द्वारा संगीतबद्ध सी। जदों इह गीत मार्केट विच आए तां चमकीले दे पहले गीतां नूं वी मात पा गए सन। हर पासे चमकीला चमकीला होण लग पई सी। चमकीले नूं तड़ातड़ प्रोग्राम डिगण लग पए सन। इस वक्त कलाकारां ने चमकीले नाल खार खाणी शुरू कर दित्ती सी। कुछ कलाकार उसदा अमरजोत नाल सैट तड़वाउण दीआं व्योहतां बनाउण लग पए सन। इक दिन अमरजोत दे पिता ने अमरजोत नूं करतार रमले नाल सैट बनाउण दी पेशकश कीती सी। बेटा रमला चिर दा गाउंदा है ते स्थापित नाम है, नाले मुंडा है वी अपने फरीदकोट दा है। इह सुण के पहला तां अमरजोत चुप रही सी, पर फिर उसने अपने बाप नूं टालण लई कह दिता सी, कोई गल नहीं डैडी जी मैं सोचूंगी। असल गल तां इह सी कि अमरजोत चमकीले नूं मोह करन लग पई सी ते उस नालों टुटना नहीं सी चाहुंदी। होर भी कई कलाकारां वलों अमरजोत नाल सैट बनाउण दीआं पेशकशां आउण लग पईआं सन। अमरजोत दा चमकीले वल बेलोड़ा झुका अमरजोत दे परिवार तों गुझा नहीं सी, लेकिन अमरजोत दे परिवार नूं अमरजोत दी गायकी तों होण वाली कमाई ਦਾ ਵੀ ਲਾਲਚ ਸੀ। ਇਸ ਲਈ ਉਹ ਨਹੀਂ ਸੀ ਚਾਹੁੰਦੇ ਕਿ ਅਮਰਜੋਤ ਕਿਸੇ ਨਾਲ ਜਲਦ ਵਿਆਹ ਕਰਵਾ ਕੇ ਸੈਟਲ ਹੋ ਜਾਵੇ। ਚਮਕੀਲੇ ਨਾਲ ਗਾਉਂਦਿਆਂ ਬਹੁਤੇ ਪ੍ਰੋਗਰਾਮ ਅਮਰਜੋਤ ਦੇ ਹੁਸਨ ਅਤੇ ਨਖਰੇ ਕਰਕੇ ਵੀ ਬੁੱਕ ਹੋਇਆ ਕਰਦੇ ਸਨ, ਪਰ ਚਰਚਾ ਵਿੱਚ ਸਿਰਫ ਚਮਕੀਲਾ ਚਮਕੀਲਾ ਹੀ ਹੁੰਦੀ ਸੀ। ਇਸ ਗੱਲ ਨੂੰ ਲੈ ਕੇ ਅਮਰਜੋਤ ਦਾ ਪਰਿਵਾਰ ਖਫਾ ਸੀ। ਚਮਕੀਲੇ ਨਾਲੋਂ ਅਮਰਜੋਤ ਦਾ ਸੈੱਟ ਤੁੜਵਾ ਕੇ ਕਿਸੇ ਹੋਰ ਨਾਲ ਜੋੜੀ ਬਣਾਉਣ ਪਿੱਛੇ ਉਹਨਾਂ ਦਾ ਮਕਸਦ ਅਮਰਜੋਤ ਦਾ ਇੱਕ ਵੱਖਰਾ ਨਾਮ ਪੈਦਾ ਕਰਨਾ ਵੀ ਸੀ। ਅਮਰਜੋਤ ਉੱਤੇ ਉਸਦੇ ਪਰਿਵਾਰ ਵੱਲੋਂ ਚਮਕੀਲੇ ਨਾਲੋਂ ਅਲੱਗ ਹੋਣ ਲਈ ਜ਼ੋਰ ਦਿਨ ਦਿਨ ਵੱਧਦਾ ਜਾ ਰਿਹਾ ਸੀ। ਉੱਧਰ ਜਿੰਨਾ ਕੋਈ ਅਮਰਜੋਤ ਨੂੰ ਚਮਕੀਲੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦਾ ਸੀ, ਓਨੀ ਉਹ ਚਮਕੀਲੇ ਦੇ ਕਰੀਬ ਹੁੰਦੀ ਜਾਂਦੀ ਸੀ। ਚਮਕੀਲੇ ਵੱਲ ਉਹ ਦਿਨੋ ਦਿਨ ਖਿੱਚੀ ਜਾ ਰਹੀ ਸੀ। ਇੱਕ ਦਿਨ ਅਮਰਜੋਤ ਤੇ ਉਸਦੇ ਭਰਾ ਪੱਪੂ ਦੀ ਰਮਲੇ ਨਾਲ ਸੈੱਟ ਬਣਾਉਣ ਦੇ ਵਿਸ਼ੇ ਨੂੰ ਲੈ ਕੇ ਬਹੁਤ ਬਹਿਸ ਹੋਈ ਸੀ। ਅਮਰਜੋਤ ਨੇ ਇਹ ਗੱਲ ਚਮਕੀਲੇ ਦੇ ਕੰਨ ਵਿੱਚ ਪਾ ਦਿੱਤੀ ਸੀ, ਦੇਖੋ ਅਮਰ ਅਗਰ ਤੁਸੀਂ ਮੇਰੇ ਨਾਲ ਪੱਕਾ ਸਦਾ ਲਈ ਸੈੱਟ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਵਿਆਹ ਕਰਵਾ ਲਓ, ਨਹੀਂ ਮੇਰੇ ਘਰ ਦੇ ਮੇਰਾ ਕਿਸੇ ਹੋਰ ਨਾਲ ਵਿਆਹ ਕਰ ਦੇਣਗੇ ਜਾਂ ਆਪਣਾ ਸੈੱਟ ਤੁੜਵਾ ਕੇ ਕਿਸੇ ਹੋਰ ਨਾਲ ਸੈੱਟ ਬਣਾ ਦੇਣਗੇ, ਪਰ ਮੈਂ ਤਾਂ ਵਿਆਹਿਆ ਹੋਇਆ ਹਾਂ,
ਇਹ ਗੱਲ ਤੁਸੀਂ ਵੀ ਜਾਣਦੇ ਹੋ। ਚਮਕੀਲਾ ਆਪਣੀ ਖੋਜੀ ਜਿਹੀ ਦਾੜੀ ਖੁਰਕਣ ਲੱਗ ਪਿਆ ਸੀ। ਮੈਨੂੰ ਕੁਝ ਨਹੀਂ ਪਤਾ ਤੇ ਨਾ ਹੀ ਮੈਂ ਕੁਝ ਜਾਣਨਾ ਚਾਹੁੰਦੀ ਹਾਂ। ਮੈਂ ਤਾਂ ਸਿਰਫ ਇਹੀ ਜਾਣਦੀ ਹਾਂ ਕਿ ਅਗਰ ਤੁਸੀਂ ਮੇਰੇ ਨਾਲ ਛੇਤੀ ਵਿਆਹ ਨਾ ਕਰਵਾਇਆ ਤਾਂ ਫਿਰ ਗਾਈ ਜਾਇਓ ਰੋਂਦੀ ਕੋ ਲਾਂਦੀ ਨੂੰ ਕੋਈ ਲੈ ਚੱਲਿਆ ਮੁਕਲਾਵੇ। ਅੱਛਾ, ਮਾਮਲਾ ਇੱਥੇ ਤੱਕ ਪਹੁੰਚਿਆ ਹੋਇਆ। ਠੀਕ ਆ, ਮੈਂ ਸੋਚ ਕੇ ਦੱਸਦਾ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਚਮਕੀਲੇ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇਨਾ ਬਾਜੀ, ਨੀ ਚਿੱਤ ਕਰਦੇ ਮੁੰਡੇ ਦਾ ਰਾਜੀ। ਮਸ਼ਕਰੀ ਕਰਕੇ ਚਮਕੀਲੇ ਨੇ ਖਹਿੜਾ ਛੁੜਾ ਲਿਆ ਸੀ। ਅਜੀਬ ਜਿਹੀ ਦੁਬਿਧਾ ਤੇ ਧਾਰਮਿਕ ਸੰਕਟ ਵਿੱਚ ਪਾ ਦਿੱਤਾ ਸੀ ਅਮਰਜੋਤ ਨੇ ਚਮਕੀਲੇ ਨੂੰ। ਦਿਨ ਰਾਤ ਮਾਨਸਿਕ ਪਰੇਸ਼ਾਨੀ ਨਾਲ ਜੂਝਦਾ ਹੋਇਆ ਉਹ ਇਸੇ ਦਵੰਦ ਵਿੱਚ ਉਲਝਿਆ ਰਿਹਾ ਸੀ। ਉਹ ਇਸ ਬਾਰੇ ਨਾ ਕਿਸੇ ਨਾਲ ਗੱਲ ਕਰ ਸਕਦਾ ਸੀ ਤੇ ਨਾ ਹੀ ਇਸ ਸਮੱਸਿਆ ਦਾ ਖੁਦ ਹੱਲ ਕਰ ਸਕਦਾ ਸੀ। ਚਮਕੀਲੇ ਦਾ ਖਾਣਾ ਪੀਣਾ ਦੁੱਬਰ ਹੋ ਗਿਆ ਸੀ ਤੇ ਨਵਾਂ ਕੋਈ ਗੀਤ ਲਿਖਣਾ ਤਾਂ ਸੰਭਵ ਹੀ ਨਹੀਂ ਸੀ। ਚਮਕੀਲਾ ਨਾ ਤਾਂ ਪਰਿਵਾਰ ਨੂੰ ਛੱਡ ਸਕਦਾ ਸੀ, ਨਾ ਖੁੱਲਮ ਖੁੱਲਾ ਅਮਰਜੋਤ ਨੂੰ ਅਪਣਾ ਸਕਦਾ ਸੀ। ਫਿਰ ਅਮਰਜੋਤ ਤੇ ਉਸਦੇ ਰੁਤਬੇ ਵਿੱਚ ਵੀ ਤਾਂ ਫਰਕ ਸੀ। ਅਮਰਜੋਤ ਕੁਆਰੀ ਸੀ ਤੇ ਉਹ ਵਿਆਹਿਆ ਹੋਇਆ ਸੀ। ਉਸਨੇ ਜੀ ਜਾਨ ਲਾ ਕੇ ਅਮਰਜੋਤ ਉੱਤੇ ਮਿਹਨਤ ਕੀਤੀ ਅਤੇ ਰਿਆਜ਼ ਕਰਵਾਇਆ ਸੀ। ਹੁਣ ਜੇ ਅਮਰਜੋਤ ਕਿਸੇ ਹੋਰ ਨਾਲ ਗਾਉਣ ਲੱਗ ਜਾਂਦੀ ਤਾਂ ਉਸਦੀ ਸਾਰੀ ਮਿਹਨਤ ਉੱਪਰ ਪਾਣੀ ਫਿਰ ਜਾਂਦਾ ਸੀ। ਹੁਣ ਤੱਕ ਦੇ ਜੀਵਨ ਵਿੱਚ ਚਮਕੀਲੇ ਨੇ ਖੁਦ ਵੀ ਸੰਘਰਸ਼ ਹੀ ਕੀਤਾ ਸੀ। ਕਾਮਯਾਬੀ ਦੇ ਸਜਰੇ ਖੁੱਲੇ ਬੂਹੇ ਉਸ ਨੂੰ ਬੰਦ ਹੁੰਦੇ ਨਜ਼ਰ ਆ ਰਹੇ ਸਨ। ਚਮਕੀਲਾ ਅਮਰਜੋਤ ਪਰਿਵਾਰ ਅਤੇ ਗਾਇਕੀ ਦੀ ਤ੍ਰਿਕੋਣੀ ਚੱਕੀ ਵਿੱਚ ਬੁਰੀ ਤਰ੍ਹਾਂ ਪਿਸ ਰਿਹਾ ਸੀ। ਇਸੇ ਕਸ਼ਮਕਸ਼ ਅਤੇ ਪ੍ਰੋਗਰਾਮਾਂ ਦੀ ਭਰਮਾਰ ਕਾਰਨ ਮਹੀਨਾ ਅੱਖ ਝਪਕਦਿਆਂ ਹੀ ਗੁਜ਼ਰ ਗਿਆ ਸੀ। ਫਿਰ ਉਹ ਦਿਨ ਆ ਗਿਆ ਜਦੋਂ ਚਮਕੀਲੇ ਨੂੰ ਇੱਕ ਪਾਸਾ ਕਰਨਾ ਪੈਣਾ ਸੀ। ਇਸ ਬੀਤੇ ਸਮੇਂ ਦੌਰਾਨ ਚਮਕੀਲਾ ਅਮਰਜੋਤ ਤੇ ਬੁਰੀ ਤਰ੍ਹਾਂ ਫਿਦਾ ਹੋ ਚੁੱਕਿਆ ਸੀ। ਚਮਕੀਲੇ ਨੇ ਆਪਣਾ ਪੱਕਾ ਮਨ ਬਣਾ ਕੇ ਇੱਕ ਦਿਨ ਰਿਆਜ਼ ਕਰਦਿਆਂ ਅਮਰਜੋਤ ਨਾਲ ਆਪੇ ਗੱਲ ਛੇੜੀ ਸੀ। ਬੱਬੀ, ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹਾਂ, ਪਰ ਤੈਨੂੰ ਪਤਾ ਇਹ ਕੰਮ ਇੰਨਾ ਸੌਖਾ ਨਹੀਂ, ਬਹੁਤ ਔਕੜਾਂ ਆਣਗੀਆਂ ਆਪਾਂ ਨੂੰ, ਤੂੰ ਸੋਚ ਲੈ। ਅਮਰਜੋਤ ਨੇ ਚਮਕੀਲੇ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ ਸਨ। ਆਪਣਾ ਸੱਜਾ ਹੱਥ ਅੱਗੇ ਕਰੋ ਅਮਰ। ਚਮਕੀਲੇ ਨੇ ਆਪਣੀ ਸੱਜੀ ਤਲੀ ਫੈਲਾ ਕੇ ਅਮਰਜੋਤ ਮੂਹਰੇ ਕਰ ਦਿੱਤੀ ਸੀ। ਅਮਰਜੋਤ ਨੇ ਆਪਣਾ ਸੱਜਾ ਹੱਥ ਉਸ ਉੱਪਰ ਮੁੱਦਾ ਰੱਖ ਦਿੱਤਾ ਸੀ। ਹੁਣ ਤੋਂ ਮੈਂ ਤਾਂ ਕਦੋਂ ਦੀ ਸੋਚੀ ਬੈਠੀ ਹਾਂ, ਹੁਣ ਤੋਂ ਜਿਉਂਗੀ ਵੀ ਤੁਹਾਡੇ ਨਾਲ ਤੇ ਮਰੂੰਗੀ ਵੀ ਤੁਹਾਡੇ ਨਾਲ। ਮੈਂ ਤਾਂ ਚਾਹੁੰਦੀ ਹਾਂ ਤੁਸੀਂ ਮੈਨੂੰ ਇਕੱਲੀ ਨੂੰ ਕਿਤੇ ਦੂਰ ਐਸੀ ਜਗ੍ਹਾ ਲੈ ਜਾਓ ਜਿੱਥੇ ਤੁਹਾਡੇ ਤੇ ਮੇਰੇ ਸਿਵਾਏ ਹੋਰ ਕੋਈ ਨਾ ਹੋਵੇ। ਅਮਰਜੋਤ ਦੀਆਂ ਅੱਖਾਂ ਵਿੱਚ ਠਾਟਾ ਮਾਰਦਾ ਪਿਆਸ ਦਾ ਸਾਗਰ ਤੱਕ ਕੇ ਚਮਕੀਲੇ ਨੂੰ ਹਰਮੋਨੀਅਮ ਦੇ ਦੂਜੇ ਪਾਸੇ ਚੌਂਕੜੀ ਮਾਰੀ ਬੈਠੀ ਅਮਰਜੋਤ ਨੂੰ ਗੋਡਿਆਂ ਪਾਰ ਹੋ ਕੇ ਵਾਜੇ ਦੇ ਉੱਤੋਂ ਦੀ ਜੱਫੀ ਪਾ ਲਈ ਸੀ। ਮੈਂ ਤਾਂ ਸੋਚਿਆ ਸੀ ਕਿਤੇ ਇਰਾਦਾ ਬਦਲ ਗਿਆ ਤੇ ਰੱਖੜੀ ਬੰਨਣ ਲਈ ਬਾਂਹ ਗਾਂਹ ਕਰਵਾਈ ਆ। ਹੁਣ ਜੋ ਕਰਨਾ ਜਲਦੀ ਕਰੋ, ਦੇਖਿਓ ਕਿਤੇ ਬੇੜੀਆਂ ਵਿੱਚ ਵੱਟੇ ਨਾ ਪੈ ਜਾਣ। ਇੱਧਰ ਕਰੋ ਤਾਂ ਕਦੋਂ ਦਾ ਖਤਰੇ ਦਾ ਘੁੱਗੂ ਬੋਲਿਆ ਪਿਆ ਮਿੱਤਰਾ। ਹਾਂ, ਤੇਰੇ ਭਰਾ ਪੱਪੂ ਦੀਆਂ ਗੱਲਾਂ ਤੋਂ ਮੈਨੂੰ ਕੁਝ ਦਾਲ ਵਿੱਚ ਕਾਲਾ ਹੀ ਲੱਗਦਾ ਸੀ। ਇਹ ਨਾ ਹੋਵੇ ਕਿਤੇ ਸਾਰੀ ਦਾਲ ਹੀ ਕਾਲੀ ਹੋ ਜਾਵੇ। ਦੋਸਤੋ, ਪਹਿਲਾ ਭਾਗ ਲਵ ਮੈਰਿਜ ਦਾ ਇੱਥੇ ਖਤਮ ਕਰਨਾ ਹਾਂ ਤੇ ਅਗਲਾ ਭਾਗ ਵੀ ਜਲਦ ਤੁਹਾਡੇ ਰੂਬਰੂ ਕਰਾਂਗੇ। ਇਹ ਕਿੱਸਾ ਸ਼ਹੀਦ ਕਿਤਾਬ ਬਲਰਾਜ ਸਿੰਘ ਸਿੱਧੂ ਭਾਗ 15 ਤੋਂ ਪੜ੍ਹ ਕੇ ਸੁਣਾਇਆ ਹੈ। ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਅਗਲੀ ਵੀਡੀਓ ਜਲਦ ਹਾਜ਼ਰ ਕਰਾਂਗੇ। ਹੁਣ ਲਈ ਦਿਓ ਇਜਾਜ਼ਤ ਸਾਡਾ ਪੰਜਾਬੀ ਵਿਰਸਾ ਪ੍ਰੇਡੂਰੀ ਦੇ ਨਾਲ।